ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਅੱਜ ਮੈਂ ਵੇਖ ਰਿਹਾ ਸੀ ਕਿ ਸਾਰੀ ਸਿਆਸੀ ਪਾਰਟੀਆਂ ਤੇ ਹੋਰ ਪੰਜਾਬ ਦੇ ਜਿਹੜੇ ਮਾਹਿਰ ਨੇ ਚਾਹੇ ਜਿਹੜੇ ਚਿੰਤਨ ਕਰਦੇ ਆ ਪੰਜਾਬ ਦੇ ਭਲੇ ਦੀ ਗੱਲ ਕਰਦੇ ਆ ਉਹ 1 ਨਵੰਬਰ ਦੀ ਇਸ ਭਗਵੰਤ ਮਾਨ ਜੀ ਦਾ ਜਿਹੜਾ ਸੱਦਾ ਉਹਨੂੰ ਲੈ ਕੇ ਬੜੇ ਸੀਰੀਅਸ ਹੋਏ ਫਿਰਦੇ। ਸਤਸੰਗ ਜੀ, ਸਭ ਤੋਂ ਪਹਿਲਾਂ ਤਾਂ ਮੈਂ ਤੁਹਾਨੂੰ ਦੱਸ ਦਿਆਂ ਜਿਵੇਂ ਸਲਮਾਨ ਖਾਨ ਦਾ ਬਿਗ ਬੋਸ ਸ਼ੋਅ ਹੁੰਦਾ ਨਾ ਜੀ, ਇਹ ਰਿਐਲਿਟੀ ਸ਼ੋਅ ਕਹਿ ਲਓ ਜਾਂ ਲਾਫਟਰ ਵਿਦ ਕਪਿਲ ਸ਼ਰਮਾ ਕਹਿ ਲਓ, ਇਸ ਨੂੰ ਉਸ ਤਰਜ਼ ਤੇ ਲਓ ਕਿਉਂਕਿ ਭਗਵੰਤ ਮਾਨ ਆਪ ਹੀ ਨਹੀਂ ਸੀਰੀਅਸ। ਇਹ ਆਊਗਾ ਉੱਥੇ ਖਾ ਪੀ ਕੇ ਆਊ ਕਿ ਸੋਫੀ ਆਊ, ਇਹਨੂੰ ਪਤਾ ਕਿਉਂਕਿ ਆਪਾਂ ਨੂੰ ਪਹਿਲਾਂ ਪਤਾ ਜਰਮਨੀ ਦੇ ਜਹਾਜ਼ ਵੇਲੇ ਕੀ ਹੋਇਆ, ਆਪਾਂ ਨੂੰ ਪਹਿਲਾਂ ਪਤਾ ਕਿ ਤਖ਼ਤ ਸਾਹਿਬ ਜਦੋਂ ਗਏ ਆ ਤਲਵੰਡੀ ਸਾਹਿਬ ਉੱਥੇ ਕੀ ਹੋਇਆ, ਆਪਾਂ ਨੂੰ ਇੱਕ ਇੰਸੀਡੈਂਟ ਥੋੜੀ ਮਾਵਾਂ ਦੀਆਂ ਝੂਠੀਆਂ ਸਾਵਾਂ ਖਾਣੀਆਂ, ਆਪਾਂ ਨੂੰ ਸਾਰੀਆਂ ਗੱਲਾਂ ਪਤਾ। ਚਲੋ ਮੈਂ ਇਹਦੇ ਚ ਨਹੀਂ ਜਾਂਦਾ, ਮਗਰ ਮੈਂ ਦੇਖ ਰਿਹਾ ਸੀਗਾ ਜਾਖੜ ਸਾਹਿਬ ਨੇ ਟਵੀਟ ਕਰਤੀ ਕਿ ਉੱਥੇ ਭੁੱਲਰ ਸਾਹਿਬ ਨੂੰ ਲਾਤਾ ਮੁਹਾਲੀ ਤੋਂ, ਔਰ ਮੈਂ ਹੁਣੇ ਦੇਖ ਰਿਹਾ ਸੀਗਾ ਕਿ ਕਾਂਗਰਸ ਪਾਰਟੀ ਵਾਲੇ ਵੀ ਦੱਸੀ ਜਾਂਦੇ ਸੀ। ਸਾਧ ਸੰਗਤ ਜੀ, ਉੱਥੇ ਇਹ ਕਹਿੰਦਾ ਨਾ ਪੰਜਾਬ ਬੋਲਦਾ, ਪੰਜਾਬ ਨਹੀਂ ਬੋਲਦਾ, ਜਾਂ ਕੇਜਰੀਵਾਲ ਬੋਲਦਾ ਤੇ ਜਾਂ ਪੰਜਾਬ ਪੁਲਿਸ ਦਾ ਡੰਡਾ ਬੋਲਦਾ। ਔਰ ਮੈਂ ਇਸ ਗੱਲ ਨੂੰ ਟਵੀਟ ਵੀ ਕੀਤਾ ਕਿਉਂਕਿ ਮੁੱਖ ਮੰਤਰੀ ਸਾਹਿਬ ਪੰਜਾਬ ਕੀ ਬੋਲਦਾ ਉਹ ਤਾਂ ਇਹਨਾਂ ਦੇ ਕੰਨਾਂ ਤੱਕ ਆਵਾਜ਼ ਪਹੁੰਚ ਨਹੀਂ ਰਹੀ ਕਿਉਂਕਿ ਰੋਜ਼ ਦਿਨ ਦਿਹਾੜੇ ਮਰਡਰ, ਦਿਨ ਦਿਹਾੜੇ ਲਾਅ ਐਂਡ ਆਰਡਰ, ਲਾਰੈਂਸ ਬਿਸ਼ਨੋਈ, ਸਿੱਧੂ ਮੂਸੇਵਾਲਾ ਮਰਡਰ, ਪੰਜਾਬ ਦੇ ਜੋ ਆਰਥਿਕ ਹਾਲਾਤ ਨੇ, ਪੰਜਾਬ ਦੇ ਜੋ ਕਿਸਾਨੀਏ ਦੇ, ਮਜ਼ਦੂਰ ਦੇ, ਮੁਲਾਜ਼ਮ ਦੇ, ਕੱਚੇ ਮੁਲਾਜ਼ਮ ਦੇ, ਖੇਤ ਮਜ਼ਦੂਰਾਂ ਦੇ, ਮੈਂ ਇੰਡਸਟਰੀ ਦੇ ਕਿਸੇ ਵੱਲ ਧਿਆਨ ਨਹੀਂ। ਇੱਕ ਡਰਾਮਾ ਰਚਿਆ ਜਾ ਰਿਹਾ, ਹਾਲ ਵੀ ਇਹਦਾ, ਜੱਜ ਵੀ ਇਹ, ਜੂਰੀ ਵੀ ਇਹਦੀ, ਮੁਜਰਿਮ ਵੀ ਇਹਦੇ, ਵਕੀਲ ਵੀ ਇਹਦੇ, ਤੇ ਉਹ ਚ ਫੈਸਲਾ ਕੀ ਨਿਕਲਣਾ ਤੁਹਾਨੂੰ ਪਤਾ। ਇਸ ਲਈ ਭਾਈ ਇਹਦੀ ਜਿਹੜੀ ਆ ਲੁੰਬੜ ਚਾਲ ਆ, ਇਹਦੇ ਚ ਫਸਣ ਦੀ ਲੋੜ ਕੋਈ ਨੀ। ਮੈਂ ਤਾਂ ਤੁਹਾਨੂੰ ਸੱਦਾ ਦਿੰਦਾ ਭਗਵੰਤ ਮਾਨ, ਜੇ ਵਾਕਈ ਲੱਤਾਂ ਤੇ ਜਾਨ ਹੈ ਨਾ ਤੇ 1 ਤਰੀਕ ਦੀ ਅਸੀਂ ਥਾਂ ਦਿੰਨੇ ਆ ਉੱਥੇ ਆ, ਜੇ ਤੇਰੇ ਚ ਹਿੰਮਤ ਹੈ, ਤੂੰ ਤਾਂ ਮੁੱਖ ਮੰਤਰੀ ਆ ਭਾਈ, ਜੇ ਹਿੰਮਤ ਹੈ, ਜੇ ਵਾਕਈ ਦਮ ਹੈ, ਲੱਤਾਂ ਭਾਰ ਚੱਲਦੀਆਂ ਨੇ, ਤੇ 1 ਤਰੀਕ ਦਾ ਸੱਦਾ ਅਸੀਂ ਦਿੰਨੇ ਆ, ਸਾਰੇ ਚੈਨਲ ਲਾਈਵ ਚਲਾਉਣਗੇ, ਤੂੰ ਆ ਕੇ ਬਹਿਸ ਕਰੀ। ਇਹ ਨਹੀਂ ਕਿ ਇਹ ਫਿਕਸਡ ਮੈਚ ਤੇਰਾ, ਤੇਰਾ ਫਿਕਸਡ ਗਰਾਊਂਡ ਚ ਫਿਕਸਡ ਮੈਚ, ਸਾਰਸ ਦਾ ਮੇਲਾ ਬੰਦ ਕਰਾਉਣ ਨੂੰ ਫਿਰਦੇ ਹੋ। ਇੰਨੀ ਪੁਲਿਸ ਲਾਤੀ ਹੈ, ਘੱਟੋ ਘੱਟ 2000 ਪੁਲਿਸ ਮੁਲਾਜ਼ਮ, 1 ਦਰਜਨ SP, 5 SSP, ADGP, 3 IG, DIGs, ਇਹ ਤੁਸੀਂ ਕਰਨਾ ਕੀ ਚਾਹੁੰਦੇ ਉੱਥੇ? ਇੱਥੇ ਤਾਂ ਚਿੜੀ ਨੀ ਫੜਕਣ ਦੇਣੀ। ਲਾਈਵ ਵੀ ਤੂੰ ਆਪਦੀ ਮਰਜ਼ੀ ਦਾ ਕਰੇਗਾ, ਮਾਈਕ ਦਾ ਕੰਟਰੋਲ ਵੀ ਤੇਰੇ ਹੱਥ ਚ, ਜਿਹਦੀ ਮਰਜ਼ੀ ਆਵਾਜ਼ ਚੱਕ ਦੇ, ਜਿਹਦੀ ਮਰਜ਼ੀ ਬਿਠਾ ਦੇ, ਸੰਗਤ ਵੀ ਸਾਰੀ ਤੇਰੇ ਮਤਲਬ ਦੀ। ਇਸ ਤਰ੍ਹਾਂ ਕੋਈ, ਇਹ ਤਾਂ ਧੋਖਾ, ਇਹ ਡਿਬੇਟ ਨੀ। ਔਰ ਤੂੰ ਪੰਜਾਬ ਨੂੰ SYL ਦੇ ਮੁੱਦੇ ਤੇ, ਕੇਜਰੀਵਾਲ ਦੇ ਇਸ਼ਾਰੇ ਤੇ ਧੋਖਾ ਹੀ ਕਰਨਾ ਚਾਹੁੰਦਾ ਮੇਰਾ ਵੀਰ, ਇਸ ਲਈ ਇਹ ਕੰਮ ਤੋਂ ਬਚੋ, ਪੰਜਾਬ ਦੇ ਭਲੇ ਦੀ ਗੱਲ ਕਰੋ, ਜਿਹਦੇ ਨਾਲ ਪੰਜਾਬ ਜਿੱਤੇ, ਇਹ ਨਹੀਂ ਕਿ ਕੇਜਰੀਵਾਲ ਜਿੱਤੇ ਜਾਂ ਦਿੱਲੀ ਜਿੱਤੇ। ਇਸ ਲਈ ਮੈਂ ਇਹ ਸਮਝਦਾ ਸੀ ਕਿ ਜ਼ਰੂਰੀ ਹੈ ਤੁਹਾਡੇ ਨਾਲ ਸਾਂਝੀ ਕਰਨੀ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।